सरदार साहब एवं तो नहीं तरीकाकार हों छुरी छरे भी लिया रख दो इतने चलो कोई गल नहीं हो गया ठीक हो गया माशाल्लाह हूँ कोई लस्सी ने ठंड पाई है लस्सी हूँ बेहतर हो गया काम नाले मूलियां दस पी ना उतो ठंडिया तू तो किनो केड़ी गल अल्लाह ताला ने हर चीज का एक अलग ही स्वाद रखा है और लस्सी जड़ी ना नसी अपना डॉक्टर साहब बदकिस्मती नाल नायाब हो गई जदों दी आ गड़वी गुड़वी तो दी ने पाई है तो जदों दी दूध दी सिस्टम चेंज होया नहीं तो लस्सी हर मारे तगड़े नूं लभ जांदी सी कोई रिड़कदा सी उहनूं वी लभ जांदी सी जिहड़ा नहीं रिड़कदा उहनूं वी लभ जांदी सी मेरा तो गया सारा पुराने जमाने चौहे साहब बंदे किफायत शहरी करते किफायत शहरी एक बड़ी अच्छी मतलब एक सिफत है इंसान च कि इंसान वसायल नू वेख के चले आप दिया चीज़ा नू बेजा इस्तेमाल ना करे उन्होंने जाया ना करे बिल्कुल बिल्कुल भाई असगर हाँ जी वसायल जड़े ने ना वो अल्लाह ताला दी नेमत ने ते सानू अल्लाह दी नेमतां नू जाया नहीं करना चाहिए अजकल इसराफ बड़ा हो रहा मसलन खाने दी सानू एक अद्धी प्लेट दी जरूरत है असी प्लेट दी चंगी चोली ला लैंदे ला लैंदे आ उत्ते बोटियां पा लैंदे आ बाद च खादी भी नहीं जांदी ओह जाया हो जांदा 10 10 अज मैं गल करदा तुसी आने हर चावल पकवांदा मैं तां कीती ते इस तरह जे के तुसी तां मरोड़ी बत्ती बनी हुंदी माचिस थोड़ा जा पिछा चले जाइए एक माचिस ऐसी भी आई सी आपस हिल के झूगा साड़ दी माचिस जिहड़ी सी ओह बिलकुल सस्ती हुंदी सी हर घर च माचिस मौजूद हुंदी सी लेकिन हर बंदा अग जलावण लई माचिस इस्तेमाल नहीं सी करदा अग लैंदे सी दूसरे घरों किसी घरों जिधर अग मचदी पी हुंदी सी उधर थापी दे उत्ते कोयला रखना ते उन्नू फूक मारदिया घर लै आना थापी ते ही घर लैनी ते अम्मा खेजा नहीं सी आंदे सी मेरे अम्मा खेजा आंदे सी मेरे व्याह दी माचिस सही हैगी अच्छा घर लै आ के तो अग चला लेनी उस घर तो अगले घर ने अग चला लेनी अगले तो अगले घर ने अग चला लेनी ते उथों आंदे अग लैण आई घर दी मालक बणी इथों आंदे सजदे अग लैण आई घर दी मालक दी मालक या नहीं कि ओ एक खातून दूसरे घर फर्ज करो गई है ते ओदा कोई अल्लाह ताला ने सबब बनाता है ते रिश्ता तय हो गया ते उथे मतलब ओदी शादी हो गई ते उस घर फिर ओ मालक बणेगी अब तरीका ला लेंदी सी कोई यार सेंसर गल्लां जड़ियां ने ओ ही होनियां चाहीदियां ने व्यूअर्स जड़े ने ओ समझदार ने अगली गल आपे कुछ गल्ला खुद भी समझ बिल्कुल बिल्कुल ते मैं जड़ा मेरा मेन मुद्दा सी ना ओए सी के किफायत शहरी जड़ी है ओ आज साडे च मतलब खत्म हुंदी जा रही हुंदी जा रही खत्म ही हो गई खत्म हो गई है मसलन किफायत शहरी है कि अगर एक बच्चा जड़ा है ना ओ बेसन ते खड़ा होके ब्रश करदा पया ना ते ओ बेसन दी टूटी खोलदा है ते पानी जड़ा है ना खुल जांदी है हां जी जबकि तुसी ये वेखो कि दुनिया च किन्ने फीसद लोगों नू मिठा पानी दस्तियाब है बहुत घट और असी बेकदरी करने पे
ਈਵਨ ਕਿ ਸਾਡੇ ਪਾਕਿਸਤਾਨ 'ਚ ਨਾਲ ਦੇ ਇਲਾਕੇ 'ਚ ਅਸੀਂ ਚਲੇ ਜਾਈਏ ਥੋੜ੍ਹਾ ਜਿਹਾ ਮਤਲਬ ਮਾਝਾ ਕਹਿੰਦੇ ਨੇ ਪੱਤੋ ਕੀ ਜਾਂਦੇ ਲੈਫਟ ਰਾਈਟ ਨਮਕੀਨ ਪਾਣੀ ਨੇ ਅਤੇ ਮਤਲਬ ਬਿਲਕੁਲ ਉਹ ਪੀਣ ਦੇ ਕਾਬਲ ਨਹੀਂ ਦੇ ਅਸੀਂ ਇਹਨਾਂ ਦੀ ਚੀਜ਼ਾਂ ਦੀ ਬੇਕਦਰੀ ਕਰ ਰਹੇ ਹਾਂ ਸਾਨੂੰ ਚਾਹੀਦਾ ਹੈ ਕਿ ਅਗਰ ਅਸੀਂ ਮਤਲਬ ਟੂਟੀ ਖੋਲੀਏ ਤੇ ਉਹ ਬਰੱਸ਼ ਕਰਨ ਲੱਗੇ ਹਾਂ ਤੇ ਇੱਕ ਦਫਾ ਬਰੱਸ਼ ਗਿੱਲਾ ਕਰੋ ਤੇ ਉਸ ਤੋਂ ਬਾਅਦ ਟੂਟੀ ਬੰਦ ਕਰੋ ਉਹ ਪਿਛਲੇ ਦਿਨ ਅਜੇ ਇਤਫਾਕ ਹੋਇਆ ਪਾਣੀ ਜਿਹੜਾ ਹੈ ਉਹ ਨਾ ਜ਼ਾਇਆ ਨਾ ਹੋਵੇ ਕਜ਼ਾਫੀ ਸਟੇਡੀਅਮ ਦੇ ਵਿੱਚ ਨਾ ਇੱਕ ਹੋਟਲ ਦੇ ਵਿੱਚ ਇਤਫਾਕ ਹੋਇਆ ਖਾਣਾ ਖਾਣ ਦਾ ਉੱਥੇ ਬੂਫੇ ਬਾਫੇ ਲੱਗਦੇ ਤੇ ਉਹ ਅਸੀਂ ਤਿੰਨ ਚਾਰ ਕਜ਼ਨ ਹੈਗੇ ਸਾਂ ਤੇ ਉੱਥੇ ਅਸੀਂ ਗਏ ਤੇ ਖਾਣਾ ਖਾਂਦੇ ਪਿਆ ਹਾਂ ਤੇ ਉੱਥੇ ਨਾ ਲਿਖਿਆ ਹੋਇਆ ਸੀ ਵੀ ਜਿਹੜਾ ਨਾ 10 ਗ੍ਰਾਮ ਜਿਹੜਾ ਖਾਣਾ ਜ਼ਾਇਆ ਕਰੇਗਾ ਨਾ ਬੰਦਾ ਉਹਨੂੰ ਇੰਨੇ ਪੈਸੇ ਪੈਣ ਦੇ ਗ੍ਰਾਮਾਂ ਦੇ ਹਿਸਾਬ ਨਾਲ ਪੈਸੇ ਪੈਣ ਦੇ 20 ਗ੍ਰਾਮ ਦੇ ਇੰਨੇ ਪੈਸੇ 30 ਦੇ ਇੰਨੇ 50 ਗ੍ਰਾਮ ਦੇ ਇੰਨੇ ਪੈਸੇ ਅਤੇ ਉਹ ਉੱਥੇ ਮੈਂ ਚੈੱਕ ਕੀਤਾ ਵੀ ਜਿਹੜੇ ਲੋਕ ਖਾਣਾ ਲਿਆਉਂਦੇ ਸੀ ਨਾ ਉਹ ਖਾ ਲੈਂਦੇ ਸੀ ਜ਼ਾਇਆ ਜ਼ੂਇਆ ਕੋਈ ਨਹੀਂ ਹੋਇਆ ਉਹ ਮੈਂ ਉਹ ਵੇਟਰ ਨੂੰ ਪੁੱਛਿਆ ਵੀ ਯਾਰ ਆਹ ਤੁਸੀਂ ਲਿਖ ਕੇ ਲਾਇਆ ਉਹਨੇ ਭਾਈ ਪਹਿਲੇ ਇੰਝ ਹੁੰਦਾ ਸੀ ਐਡੀ ਪਲੇਟ ਭਰ ਲਿਆਉਂਦੇ ਸੀ ਵਿੱਚ 2 ਚਮਚੀਆਂ ਟੇਸਟ ਕੀਤਾ ਤਾਂ ਉਹ ਸਾਈਡ 'ਤੇ ਪਲੇਟ ਕਰਤੀ ਨਵੀਂ ਹੋਰ ਭਰ ਲਿਆਉਂਦੀ ਕਿਸੇ ਹੋਰ ਸ਼ਾਇਦ ਅਤੇ ਉਹ ਸਾਰਾ ਖਾਣਾ ਜ਼ਾਇਆ ਹੁੰਦਾ ਰਹਿੰਦਾ ਸੀ ਅੱਧੇ ਨੂੰ ਕਰਾਂ ਸਾਡਾ ਖਾਣਾ ਜ਼ਾਇਆ ਇਹ ਉਹਨਾਂ ਸਹੀ ਉਹਨੇ ਉਹ ਜਦੋਂ ਦਾ ਲਿਖ ਕੇ ਲਾਇਆ ਨਾ ਕਿਸੇ ਕੋਲੋਂ ਅਸੀਂ ਪੈਸੇ ਨਹੀਂ ਲਾਏ ਲੇਕਿਨ ਜ਼ਾਇਆ ਵੀ ਫਿਰ ਸਾਡਾ ਨਹੀਂ ਆਇਆ ਦੇਖੋ ਨਾ ਜੀ ਇਹ ਚੀਜ਼ਾਂ ਦੀ ਕਦਰ ਹੈ ਲੇਕਿਨ ਇਹ ਗੱਲ ਲਿਖ ਕੇ ਸਮਝਾਉਣੀ ਕਿਉਂ ਪਈ ਐਜ਼ ਏ ਮੁਸਲਿਮ ਸਾਨੂੰ ਵੈਸੇ ਹੀ ਪਤਾ ਹੋਣਾ ਚਾਹੀਦਾ ਕਿ ਸਾਡਾ ਜਿਹੜਾ ਖਾਣਾ ਹੈ ਹੁਣ ਮੂਲੀ ਜਿਹੜੇ ਤੁਸੀਂ ਇੱਕ ਹੀ ਖਾਣੀ ਜ਼ਾਇਰ ਹੈ ਅਤੇ ਇੱਕ ਹੀ ਕੱਟਾਂ ਦੇ ਅੱਛਾ ਤੁਸੀਂ ਦੇਖੋ ਜੀ ਕਿ ਬਿਜਲੀ ਜਿਹੜੀ ਬਿਜਲੀ ਹਾਂਜੀ ਅਸੀਂ ਮਤਲਬ ਕਮਰੇ 'ਚ ਜਾਂਦੇ ਹਾਂ ਅੱਛਾ ਲੱਸੀ ਹੋਰ ਪਾਈਏ ਇੱਕ ਘਰ 'ਚ ਹਾਂ ਬਸ ਥੋੜ੍ਹੀ ਗੁੰਜਾਇਸ਼ ਜ਼ਰੂਰਤ ਬਣਦੀ ਪਈ ਹੈ ਵਿਟਾਮਿਨ ਡੀ ਦਾ ਤੁਹਾਡੀ ਇਮਿਊਨਿਟੀ ਨਾਲ ਬੜਾ ਕੱਲਾ ਤੁਹਾਡੇ ਜਿਸਮ 'ਚ ਜਿਹੜੀ ਮੁਦਾਫਿਅਤ ਹੈ ਉਹਦਾ ਮਤਲਬ ਬੜੀ ਬਿਹਤਰ ਹੋ ਜਾਂਦੀ ਅੱਛਾ ਡਾਕਟਰ ਸਾਹਿਬ ਇੱਕ ਸਵਾਲ ਹੈ ਮੇਰਾ ਜੀ ਜੀ ਵੀ ਇਹ ਆ ਕੱਪੜੇ ਪਾਇਆ ਤੇ ਵੀ ਉਹ ਧੁੱਪ ਪੂਰੀ ਨਹੀਂ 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 ਉਹ ਖਾਲੀ ਖਾਲੀ ਜਿਲਤ ਹੈ ਜਿਲਤ ਤੇ ਸਾਡੇ ਲੱਗ ਰਹੀ ਹੈ ਜਿਵੇਂ ਕਿ ਹੱਥ ਸਾਡੇ ਖਾਲੀ ਨੇ ਤੇ ਮਤਲਬ ਫਿਰ ਐਂ ਕਹਿ ਕੇ ਬਹਿਣਾ ਚਾਹੀਦਾ ਧੁੱਪ ਚ ਬਹਿਜੋ ਜੂਨ ਜੁਲਾਈ ਚ ਜਾ ਕੇ ਤੇ ਜਿਲਦ ਸਾੜ ਲੋ ਸਾਡੇ ਕੋਲ ਇੱਕ ਵਾਲਦਾ ਰਫੀਕ ਹੁੰਦਾ ਸੀ ਤੇ ਫੁੱਲ ਗਰਮੀਆਂ ਆੜ ਦੇ ਦਿਨਾਂ ਚ ਉਹ ਧੁੱਪੇ ਜਾ ਕੇ ਬਹਿ ਜਾਂਦਾ ਸੀ ਲੋ ਵਗਦੀ ਪੈਂਦੀ ਧੁੱਪੇ ਜਾ ਕੇ ਬਹਿ ਜਾਂਦਾ ਜਿਹਨੂੰ ਰਫੀਕ ਉਹ ਨੀ ਜਿਹਨੇ ਸਾਡੇ ਕੋਲ ਹਸਪਤਾਲ ਬਣਾਇਆ ਹੈ ਬਹਾਰ ਬਹੁਰ ਹੋ ਗਿਆ ਪਸੀਨਾ ਪਸੂਨਾ ਲੈਣ ਦੇ ਚੱਕਰ ਚ ਉਹਨਾਂ ਯਾਰ ਤੁਹਾਨੂੰ ਪਤਾ ਨਾ ਸਰਦੀ ਵਿੱਚ ਨਾ ਮਹੀਨਾ ਮਹੀਨਾ ਧੁੰਦ ਰਹਿੰਦੀ ਧੁੱਪ ਨਿਕਲਦੀ ਨੀ ਮੈਂ ਧੁੱਪ ਸਟੋਰ ਕਰਨਾ ਸਟੋਰ ਕਰ ਲਿਆ ਅੱਛਾ ਉੱਥੇ ਬਿਜਲੀ ਤੋਂ ਗੱਲ ਯਾਦ ਆਈ ਕਿ ਮੁਲਕ 'ਚ ਸਾਡੇ ਕਿਫਾਇਤਸ਼ਾਰੀ ਜਾਂ ਚੀਜ਼ਾਂ ਦੇ ਸਾਡੇ ਰਿਸੋਰਸਿਸ ਜਿਹੜੇ ਨੇ ਉਹਨਾਂ ਨੂੰ ਬਚਾਉਣ ਦਾ ਬਚਤ ਕਰਨ ਦਾ ਕੋਈ ਰਿਵਾਜ਼ ਨਹੀਂ ਦਾ ਔਰ ਨਾ ਹੀ ਅਸੀਂ ਆਪਣੀ ਅਗਲੀ ਜਨਰੇਸ਼ਨ ਨੂੰ ਇਸ ਗੱਲ ਸਿਖਾਉਣੇ ਪਏ ਹਾਂ ਉਹ ਭਲਾ ਅੱਲਾ ਕਰੇ ਸ਼ਬਾਜ਼ ਸ਼ਰੀਫ ਦਾ ਜਿਹਨੇ ਬੱਤੀ ਇੰਨੀ ਮਹਿੰਗੀ ਕੀਤੀ ਹੈ ਕਿ ਲੋਕਾਂ ਨੂੰ ਉਂਝ ਹੀ ਸਮਝ ਆਉਣ ਲੱਗ ਪਈ ਹੈ ਮਤਲਬ ਉਹ ਸੋਲਰ ਤੇ ਆ ਗਏ ਕੋਈ ਲੋਕ ਮਤਲਬ ਜਦਕਿ ਇਹ ਗੱਲ ਵੈਸੇ ਹੀ ਸਾਨੂੰ ਸਮਝਣੀ ਚਾਹੀਦੀ ਵੈਸੇ ਸਮਝ ਅਗਰ ਇੱਕ ਕਮਰੇ 'ਚ ਕੋਈ ਸਾਡੇ ਅਫਰਾਦੇ ਖਾਨਾ ਨਹੀਂ ਬੈਠੇ ਆ ਬੱਤੀ ਜਗਦੀ ਪਈ ਤੇ ਲਾਈਟ ਚੱਲਦੀ ਪਈ ਜਾਂ ਪੱਖੇ ਚੱਲਦੇ ਪਏ ਨੇ ਤੇ ਉਹਨੂੰ ਬੰਦ ਕਰਨਾ ਚਾਹੀਦਾ ਹੈ ਇੱਕ ਤੇ ਉਹ ਨੈਸ਼ਨਲ ਗ੍ਰਿਡ 'ਚੋਂ ਦਾ ਫਾਇਦਾ ਹੋਏਗਾ ਕਿ ਸਾਡੇ ਕਿਸੇ ਹੋਰ ਬੰਦੇ ਨੂੰ ਬਿਜਲੀ ਦੀ ਜ਼ਰੂਰਤ ਹੋਏਗੀ ਉਹ ਇਸਤੇਮਾਲ ਕਰ ਲੈ ਦੂਜਾ ਤੁਹਾਡੀ ਜੇਬ ਨੂੰ ਵੀ ਫਾਇਦਾ ਹੋਏਗਾ ਵੀ ਜਦੋਂ ਮਹੀਨੇ ਬਾਅਦ ਬਿੱਲ ਆਏਗਾ ਤੇ ਅੱਖਾਂ ਜਿਹੜੀਆਂ ਨੇ ਬੰਦੇ ਦੀਆਂ ਡਾਕਟਰ ਸਾਹਿਬ ਮਾਸ਼ਾਅੱਲਾ ਸਾਰੀ ਜਨਤਾ ਤੁਹਾਡੇ ਰੰਗੀ ਹੋ ਜਾਵੇ ਤੇ ਤੁਹਾਡੇ ਤਰ੍ਹਾਂ ਸੋਚਣ ਲੱਗ ਪਵੇ ਤੇ ਸਾਡਾ ਮੁਲਕ ਤਰੱਕੀ ਕਰ ਜਾਏਗਾ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਨੇ ਵੀ ਫਰਮਾਇਆ ਹੈ ਕਿ ਜਿਹੜਾ ਫਜ਼ੂਲ ਖਰਚੇ ਉਹ ਸ਼ੈਤਾਨ ਦਾ ਬਾਈ ਹੈ ਥੋੜੀ ਟੇਬਲ ਤੇ ਸਾਨੂੰ ਫਜ਼ੂਲ ਚੀਜ਼ਾਂ ਨੂੰ ਜ਼ਾਇਆ ਕਰਨ ਤੋਂ ਹਾਂਜੀ ਬੜਾ ਹੀ ਹੱਦ ਤੱਕ ਜਿਹੜਾ ਹੈ ਰੋਕਿਆ ਗਿਆ ਹੈ ਸਾਡੇ ਦੀਨ ਨੇ ਵੀ ਰੋਕਿਆ ਹੈ ਹਾਂਜੀ ਸਾਡਾ ਈਮਾਨ ਰੋਕਦਾ ਹੈ ਸਾਡੇ ਮੁਲਕ ਨੇ ਵੀ ਰੋਕਿਆ ਅਸੀਂ ਆਪਦੇ ਮੁਲਕੀ ਵਸਾਇਲ ਨਾਲ ਜਿਹੜਾ ਖਲਵਾੜ ਕਰਨੇ ਪਏ ਸਾਨੂੰ ਨਹੀਂ ਕਰਨਾ ਚਾਹੀਦਾ ਬਿਲਕੁਲ ਸਹੀ ਠੀਕ ਹੈ ਨਾ ਜੀ